हाँ जी, असीं अज तुहानूं दिखावांगे जी फोर्ड दीयां पुराणियां लाइटां नूं नवीं लाइटां च किवें बदलीए। जिवें आ असीं लैके आए हैं चाननियां हाईलक्स कंपनी दी 50 रुपए दी एक, यानी कि 100 रुपए दी पैगी दो। ते एक फियोनिक्स कंपनी दे ने ट्यूबां। पहलां बल्ब हुंदे आ जिहड़े पुराणी हुंदियां, पर आपां इहदे च ट्यूबां पावांगे। ते इहदे नाल एक होल्डर भी जरूरी ने। 50 रुपए का होल्डर, 80 रुपए की ट्यूब आई आ ते 50 रुपए का होल्डर आया एक। ये ने जी पुराने मॉडल दी इहदे होल्डर आए होंदे सी। ਇਹ ਨੇ ਬੱਲਬ, ਇਹਨਾਂ ਦਾ ਕੋਈ ਖਾਸ ਫਾਇਦਾ ਨਹੀਂ ਹੈਗਾ। ਇਹਨਾਂ ਦੀ ਲਾਈਫ ਵੀ ਘੱਟ ਹੁੰਦੀ ਆ ਤੇ ਹਿੱਲ ਜਾਂਦੇ ਨੇ, ਇਹ ਕਾਰ ਬਣਾ ਜਾਂਦੀ ਹੈ ਇਹਦੇ 'ਚ। ਤੇ ਹੁਣ ਆਪਾਂ ਇਹਦੇ 'ਚ ਇਹ ਫਿੱਟ ਕਰਾਂਗੇ ਚਾਨਣੀ, शीशा भी तार के। पहला भी मैं इसकी सीलिंग की हुई है ताकि पानी ना बड़े ये मैं चंगी तरह नहीं करते हैं। और वैसे थोड़े दिन का चल जाती है, पर ये जड़ लगनी स्टार्ट हो गई। एक प्रॉब्लम आ जी मेन प्रॉब्लम आ वो ये है कि जी जो ये ट्यूब पाते हैं ना आप तो ये अटैच होता शीशा। देखो हम ਇਹਦਾ ਆਪਾਂ ਕੀ ਕਰਾਂਗੇ, ਇਹਦੇ ਤੇ ਆਪਾਂ ਨੇ ਟੇਪ ਲਾ ਦੇਣੀ ਆ। देखो जी वो भी सीलिंग। जी मेन चीज़ है तुसी आ ध्यान रखनी है कि जिहड़ा इस मतलब कि सीधे तरह की निशानी है ना, इनू टॉप ते रखना। ये जगड़ ये वाली पत्ती है जी बैक पा के इनू सब तो थले ते टॉप दा ये आ। ये जिहड़ा जी है टॉप दा, ये बॉटम दा। ते सारे लोग ला देने एक एक करके। कला कला लोग अपना कंप्लीट हो गया। तो यदा ध्यान रखना जो आप बल्ब पाना ना लोग च लिया के, तो ये चीज़ टॉप ते होनी चाहिए, ये चीज़ बॉटम तो होती है जिमें। तो यदा लॉक हो गया होल्डर का। इस तो बाद बस इन्ना का काम सी अपना।
ਵੈਸੇ ਤਾਂ ਓਵਰਆਲ ਕੰਮ ਫਿੱਟ ਆ ਹੀ ਗਿਆ ਸੀ, ਪਰ ਜਿਹੜੀ ਇੱਕ ਹੋਰ ਪ੍ਰੋਬਲਮ ਆਈ ਆ ਕਿ ਇਹਦੇ 'ਚ ਫਸ ਜਾਂਦਾ। ਆ ਦੇਖੋ ਐਂ ਕਰਕੇ ਹੁਣ ਆਪਾਂ ਇਹਦੇ 'ਚ ਲਾਵਾਂਗੇ ਸ਼ੂ, ਜਿਹੜੇ ਜੇ ਬਿਨਾਂ ਪਲੱਗ ਤੋਂ ਲਾਈਏ ਤਾਂ ਫਿਰ ਲੱਗ ਜਾਂਦਾ ਹੈ। ਹੋਲਡਰ ਤਾਂ ਫਿਰ ਆਇਆ ਨਹੀਂ ਸੀ ਇਹਦੇ 'ਚ, ਤੇ ਇਹਦੇ 'ਚ ਆਪਾਂ ਇਹ ਜਗਾੜ ਲਾਤਾ ਥਿੰਬਲਾਂ, ਜਿਹੜੀ ਹੋਰਨਰ ਹੁੰਦੀ ਹੈ ਨਾ ਮੋੜੀ ਐਂ ਕਰਕੇ ਲੱਗ ਜਾਣੀ, ਐਂ ਲੱਗ ਜੂਗੀ ਬਸ। ਆਪਾਂ ਇੱਕ ਕੰਮ ਕਰਨਾ ਕਿ ਇਹਦੇ 'ਚ ਨਾ ਕੋਈ ਟਿਊਬ ਜਾਂ ਕੋਈ ਵੀ ਪੋਲੋਥੀਨ ਇਹੋ ਜਿਹੀ ਚੀਜ਼ ਪਾ ਦੇਣੀ ਆ ਕਿ ਜਿਹਦੇ ਨਾਲ ਇਹ ਚੀਜ਼ ਅਰਥ ਨਾ ਹੋਵੇ ਐਂ ਲੱਗ ਕੇ ਇਹਦੇ ਨਾਲ। ਵੈਸੇ ਤਾਂ ਲੱਗਦੀ ਨਹੀਂ ਕਿ ਫਿਰ ਵੀ ਆਪਾਂ ਆਪਣੀ ਸਿਕਿਉਰਿਟੀ ਨਾਲ ਲਈ ਪਾ ਦੇਵਾਂਗੇ ਇੱਥੇ। ਤੇ ਇਸ ਤਰ੍ਹਾਂ ਤੇ ਬਈ ਇਸ ਤਰ੍ਹਾਂ ਤੁਸੀਂ ਸੀਲਿੰਗ ਕਰ ਲੈਣੀ ਆ ਇਸ ਟੇਪ ਨਾਲ। ਰੈਜ਼ੀਟੇਪ 20 ਰੁਪਏ ਦੀ ਆਉਂਦੀ ਆ ਇਹ। ਤੇ ਆ ਦੇਖੋ ਇਹਦੇ ਨਾਲ ਕੋਈ ਅਰਥਿੰਗ ਨਹੀਂ ਹੋਗੀ, ਕੁਝ ਨਹੀਂ ਹੋਊਗਾ, ਬਿਲਕੁਲ ਸਹੀ ਚੱਲੂਗਾ ਆਪਣਾ ਕੰਮ। ਤੇ ਇੱਕ ਬਾਈ ਦੇ ਟਿਊਬ ਦੇ ਕਨੈਕਸ਼ਨ ਸਮਝ ਲਓ, ਜਦੋਂ ਇਹਨੂੰ ਆਪਾਂ ਟੋਪ ਤੇ ਰੱਖਦੇ ਹਾਂ ਇਹ ਤਾਂ ਅਰਥ ਦੀ ਆ, ਤੇ ਇਸ ਜਿਹੜੀ ਹੋ ਗਈ ਰਾਈਟ ਵਾਲੀ ਇਹ ਹੋ ਗਈ ਡਿੱਪਰਾਂ ਦੀ, ਤੇ ਹੋ ਗਈ ਸਿੰਪਲ ਜਿਹੜੀ ਆਪਾਂ ਵੈਸੇ ਚਲਾ ਕੇ ਰੱਖਦੇ ਹਾਂ। ਇਹ ਡਿੱਪਰ ਦੀ ਹੋ ਗਈ, ਜਿਵੇਂ ਜਦੋਂ ਉੱਚੀ ਲਾਈਟ ਕਰਦੇ ਹਾਂ ਆਪਾਂ ਹਾਈ H1 H2 ਤੇ ਅਰਥ। ਆਹ ਦੇਖੋ ਜੀ ਲਾਈਟਾਂ ਦਾ ਚਾਨਣਾ, ਇਹ ਹਾਈ ਨੇ H1 H2। ਦੇਖੋ ਜੀ ਇਹ ਆ ਮਰੂਤੀ ਦਾ ਚਾਨਣਾ, ਮਰੂਤੀ ਦੀ ਲਾਈਟਾਂ ਦਾ, ਤੇ ਇਹ ਆਪਣੇ ਫੋਰਡ ਦਾ।